ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ। ਧੰਨ ਗੁਰੂ ਗੋਬਿੰਦ ਸਿੰਘ ਜੀ। ਚੈਨਲ ਸਬਸਕ੍ਰਾਈਬ ਕਰ ਲਿਓ ਅਤੇ ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਮੈਂਟ ਵੀ ਜ਼ਰੂਰ ਕਰਿਓ। ਗੁਰੂ ਪਿਆਰ ਵਾਲਿਓ, ਜਿਹੜੇ ਵੀਰ ਭੈਣ ਚੈਨਲ ਦੇ ਨਵੇਂ ਆਏ ਨੇ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਅਤੇ ਬਹੁਤ ਬਹੁਤ ਸ਼ੁਕਰੀਆ ਜੀ। ਸਾਤ ਸੰਗਤ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੂੰ ਜਦੋਂ ਰੁਮਾਲਾ ਸਾਹਿਬ ਦੇਣਾ, ਤਾਂ ਆਪਾਂ ਇੱਕ ਗੱਲ ਦਾ ਧਿਆਨ ਜ਼ਰੂਰ ਰੱਖਣਾ ਹੈ। 99% ਸੰਗਤ ਜਿਹੜੀ ਹੈ ਇੱਥੇ ਗਲਤੀ ਕਰਦੀ ਹੈ, ਜਿਹਦੇ ਕਰਕੇ ਸਾਨੂੰ ਦੁੱਖ ਆਉਂਦੇ ਨੇ। ਅੱਜ ਆਪਾਂ ਇਹੋ ਵਿਸ਼ੇ ਨੂੰ ਬਾਚਾਂਗੇ। ਫਤਿਹ ਬੁਲਾਓ, ਆਰੰਭ ਤਾਂ ਕਰੀਏ ਜੀ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲਿਓ, ਇੱਕ ਦਫ਼ਾ ਪਿਆਰ ਸਹਿਤ ਆਖੋ, ਸਤਨਾਮ ਸ਼੍ਰੀ ਵਾਹਿਗੁਰੂ ਜੀ। ਗੁਰੂ ਪਿਆਰੀ ਸਾਧ ਸੰਗਤ ਜੀਓ, ਗੁਰੂ ਘਰ ਆਪਾਂ ਅਨੇਕਾਂ ਵਸਤੂਆਂ ਦਿੰਦੇ ਹਾਂ, ਅਨੇਕਾਂ ਪ੍ਰਕਾਰ ਦਾ ਜਿਹੜਾ ਮੱਥਾ ਟੇਕਦੇ ਹਾਂ, ਸਾਧ ਸੰਗਤ ਦਸਵੰਧ ਕੱਢਦੇ ਹਾਂ, ਕੱਢਣਾ ਚਾਹੀਦਾ ਹੈ। ਅਤੇ ਗੁਰੂ ਪਿਆਰ ਵਾਲਿਓ, ਆਪਾਂ ਇੱਕ ਗੱਲ ਨੋਟ ਕੀਤੀ ਹੋਣੀ ਹੈ, ਇਹ ਗੱਲ ਵੇਖੀ ਹੋਣੀ ਹੈ, ਸਾਧ ਸੰਗਤ ਆਮ ਤੌਰ 'ਤੇ ਜਿਹੜੇ ਬੰਦੇ ਵੱਡੇ ਨੇ, ਜਿਨ੍ਹਾਂ ਦੀ ਸਮਰੱਥਾ ਜ਼ਿਆਦਾ ਹੈ, ਇਨਕਮ ਜ਼ਿਆਦਾ ਹੈ, ਅਤੇ ਸਾਧ ਸੰਗਤ ਉਹ ਵੱਡੀ ਤੋਂ ਵੱਡੀ ਚੀਜ਼ ਵੀ ਭੇਟ ਦਿੰਦੇ ਨੇ, ਵੱਡੀ ਤੋਂ ਵੱਡੀ ਚੀਜ਼ ਵੀ ਅਰਪਿਤ ਦਿੰਦੇ ਨੇ, ਸਤਿਗੁਰੂ ਨੂੰ ਭੇਟ ਕਰਦੇ ਨੇ। ਮੈਂ ਬੇਨਤੀ ਕਰਦਾ, ਉੱਥੇ ਉਹ ਦਾਨ ਸ਼ਬਦ ਵਰਤਦੇ ਨੇ, ਦਾਨ ਆਪ ਤੋਂ ਛੋਟੇ ਨੂੰ ਦੇਈਦਾ ਅਤੇ ਆਪ ਤੋਂ ਵੱਡੇ ਨੂੰ ਸਿਰਫ ਭੇਟਾ ਦੇਈਦੀ ਹੈ। ਅੱਜ ਤੋਂ ਇਹ ਗੱਲ ਪ੍ਰਣ ਕਰ ਲਿਓ ਵੀ ਜਦੋਂ ਵੀ ਗੁਰੂ ਘਰ ਕੋਈ ਚੀਜ਼ ਦੇਣੀ ਹੈ, ਉੱਥੇ ਭੇਟਾ ਰੂਪ ਵਿੱਚ ਦੇਣੀ ਹੈ, ਦਾਨ ਸਮਝ ਕੇ ਨਹੀਂ। ਜੇ ਦਾਨ ਸਮਝ ਕੇ ਦੇਵਾਂਗੇ, ਇਹਦਾ ਮਤਲਬ ਗੁਰੂ ਨੂੰ ਆਪਣੇ ਤੋਂ ਆਪਾਂ ਛੋਟਾ ਸਮਝਦੇ ਹਾਂ, ਇਹ ਗੱਲ ਦਾ ਧਿਆਨ ਰੱਖਿਓ। ਚਲੋ ਮੈਂ ਬੇਨਤੀ ਕਰ ਰਿਹਾ ਸੀ, ਸਾਧ ਸੰਗਤ ਜਦੋਂ ਵੀ ਗੁਰੂ ਘਰ ਆਪਾਂ ਕੋਈ ਵਸਤੂ ਦਿੰਦੇ ਹਾਂ ਨਾ, ਤਾਂ ਆਮ ਤੌਰ 'ਤੇ ਸਾਡੀ ਪਹਿਲ ਜਿਹੜੀ ਹੈ ਉਹ ਰੁਮਾਲਾ ਸਾਹਿਬ ਦੀ ਹੁੰਦੀ ਹੈ। ਪਹਿਲ ਹੋਵੇ, ਸ਼ੁਰੂਆਤ ਹੋਵੇ, ਆਮ ਤੌਰ 'ਤੇ ਨਿਗਾਹ ਸਾਡੀ ਰੁਮਾਲਾ ਸਾਹਿਬ 'ਤੇ ਜਾਂਦੀ ਹੈ ਵੀ ਰੁਮਾਲਾ ਸਾਹਿਬ ਹੀ ਗੁਰੂ ਸਾਹਿਬ ਨੂੰ ਦੇਣਾ। ਅਤੇ ਗੁਰੂ ਪਿਆਰਿਓ, ਠੀਕ ਹੈ, ਰੁਮਾਲਾ ਸਾਹਿਬ ਆਪਾਂ ਦਿੰਦੇ ਹਾਂ, ਅਤੇ ਗੁਰੂ ਪਿਆਰ ਵਾਲਿਓ ਰੁਮਾਲਾ ਸਾਹਿਬ ਆਪਾਂ ਦਿੰਦੇ ਹਾਂ ਨਾ, ਅਤੇ ਵਧੀਆ ਦੇਈਏ, ਵਰਨਾ ਨਾ ਦੇਈਏ। ਥੋੜ੍ਹੀ ਜਿਹੀ ਬੇਨਤੀ ਨੂੰ ਸਮਝਿਓ। ਹੁਣ ਕਈ ਇੱਥੇ ਕਹਿਣਗੇ ਵੀ ਗੁਰੂ ਪਿਆਰਿਓ, ਇਹ ਤਾਂ ਇਹਨਾਂ ਨੇ ਤਾਂ ਕਟਾਕਸ਼ ਕਰ ਦਿੱਤਾ ਜੀ, ਹੁਣ ਦਈਏ ਅਤੇ ਅਸੀਂ ਕੀ ਦਈਏ, ਰੁਮਾਲਾ ਸਾਹਿਬ ਦੀ ਬਜਾਏ ਇਹੋ ਜਿਹੀ ਵਸਤੂ ਕਿਹੜੀ ਹੈ? ਅਤੇ ਸਾਧ ਸੰਗਤ, ਰੁਮਾਲਾ ਸਾਹਿਬ ਦਈਏ ਤਾਂ ਵਧੀਆ, ਨਹੀਂ ਫਿਰ ਜਿਹੜਾ ਸੁਖਾਸਨ ਵਾਲਾ ਕੱਪੜਾ ਹੁੰਦਾ ਨਾ ਮਹਾਰਾਜ ਦਾ, ਜਿਹਦੇ ਵਿੱਚ ਮਹਾਰਾਜ ਸਰੂਪ ਸੁਖਾਸਨ ਕੀਤਾ ਜਾਂਦਾ, ਚਿੱਟਾ ਵਸਤਰ ਸੂਤੀ ਕੱਪੜਾ, ਅਤੇ ਸਾਧ ਸੰਗਤ ਮਲ ਮਲ ਦਾ ਕਹਿ ਲਈਏ ਮੁਲਾਇਮ ਕੱਪੜਾ, ਚਿੱਟਾ ਵਸਤਰ ਉਹ ਦਈਏ ਜਿਹਦੇ ਵਿੱਚ ਗੁਰੂ ਮਹਾਰਾਜ ਦਾ ਜਿਹੜਾ ਸਰੂਪ ਹੈ ਸਾਧ ਸੰਗਤ ਉਹ ਸੁਖਾਸਨ ਕੀਤਾ ਜਾਂਦਾ, ਉਹ ਦਈਏ। ਰੁਮਾਲਾ ਸਾਹਿਬ ਆਪਾਂ ਦੇਖਦੇ ਹਾਂ ਇੱਕ ਫੋਰਮੈਲਿਟੀ ਹੁੰਦੀ ਹੈ, ਚਲੋ ਰੁਮਾਲਾ ਸਾਹਿਬ ਦਿੰਦੇ ਹਾਂ, ਕਿੰਨੇ ਰੁਮਾਲਾ ਸਾਹਿਬ ਹੁੰਦੇ ਨੇ, ਅਤੇ ਗੁਰੂ ਪਿਆਰਿਓ ਗੁਰੂ ਘਰਾਂ ਦੇ ਵਿੱਚ ਤੁਸੀਂ ਜਾ ਕੇ ਵੇਖੋਗੇ ਰੁਮਾਲਾ ਸਾਹਿਬਾਂ ਦੇ ਢੇਰ ਲੱਗੇ ਪਏ ਨੇ, ਢੇਰਾਂ ਦੇ ਢੇਰ, ਅਤੇ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਉਹਨਾਂ ਨੂੰ ਅੱਧ ਰੇਟ 'ਤੇ ਬੋਲੀ ਲਵਾ ਕੇ ਨਾ ਫਿਰ ਦੁਕਾਨਾਂ 'ਤੇ ਵੇਚਦੇ ਨੇ। ਚਲੋ ਜੇ ਆਪਾਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਉਹ ਵਸਤਰ ਦੇਖੀਏ ਨਾ ਜਿਨ੍ਹਾਂ ਵਿੱਚ ਸੁਖਾਸਨ ਕੀਤਾ ਜਾਂਦਾ, ਅਤੇ ਸਾਧ ਸੰਗਤ ਉਹਨਾਂ ਦੀ ਬੜੀ ਘਾਟ ਹੁੰਦੀ ਹੈ, ਅਤੇ ਉਹ ਸਾਧ ਸੰਗਤ ਬਿਲਕੁਲ ਸੜੇ ਹੁੰਦੇ ਨੇ।
ਕਈਆਂ ਥਾਵਾਂ 'ਤੇ ਮੈਂ ਵੇਖਿਆ, ਚਲੋ ਨਾਂ 'ਤੇ ਨਹੀਂ ਲੈਂਦਾ, ਪਰ ਆਮ ਤੌਰ 'ਤੇ ਆਪਾਂ ਧਿਆਨ ਦੇਈਏ ਰੁਮਾਲਾ ਸਾਹਿਬ ਦੇਣ ਦੀ ਬਜਾਏ ਚਿੱਟਾ ਵਸਤਰ ਦੇਈਏ, ਅਤੇ ਸਾਧ ਸੰਗਤ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੂੰ ਵੀ ਚਾਹੀਦਾ ਇਸ ਵਿਸ਼ੇ ਵੱਲ ਧਿਆਨ ਦਿੱਤਾ ਜਾਵੇ। ਭਾਈ, ਅੱਜ ਹਾਲਾਤ ਬੜੇ ਮਾੜੇ ਨੇ, ਗ੍ਰੰਥੀ ਦੇ ਆਪਣੇ ਕੱਪੜੇ ਚਿੱਟੇ ਵਧੀਆ ਕਰੀਜ਼ ਖੜਾ ਕੇ ਪਾਏ ਹੁੰਦੇ ਨੇ, ਅਤੇ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਵਸਤਰ ਹੈ ਨਾ ਚਿੱਟਾ, ਉਹਦੇ ਉੱਪਰ ਦਾਗ ਪਏ ਹੁੰਦੇ ਨੇ। ਦੁਨੀਆ ਦਾ ਪਾਤਸ਼ਾਹ ਹੈ ਅਤੇ ਅਸੀਂ ਬਿਲਕੁਲ ਧਿਆਨ ਨਹੀਂ ਦਿੰਦੇ। ਕੋਈ ਉਹ ਹੋਏਗਾ ਜਿਹੜਾ ਧਿਆਨ ਦਿੰਦਾ ਹੋਏਗਾ, ਮੇਰੇ ਖਿਆਲ ਦੇ ਵਿੱਚ 80% ਇਸ ਚੀਜ਼ ਵੱਲ ਧਿਆਨ ਨਹੀਂ ਹੈ, ਨਾ ਹੀ ਸੰਗਤ ਦਾ ਅਤੇ ਨਾ ਹੀ ਪ੍ਰਬੰਧਕ ਕਮੇਟੀਆਂ ਦਾ। ਸਾਧ ਸੰਗਤ ਧਿਆਨ ਦਿਓ। ਅਤੇ ਗੁਰੂ ਪਿਆਰਿਓ, ਆਪਾਂ ਜਦੋਂ ਵੀ ਗੁਰੂ ਨੂੰ ਵਸਤੂ ਦਿੰਦੇ ਹਾਂ ਅਤੇ ਪਿਆਰ ਵਾਲਿਓ ਉਹਦੇ ਵਿੱਚ ਪਿਆਰ ਅਤੇ ਭਾਵਨਾ ਹੋਵੇ, ਅਤੇ ਗੁਰੂ ਪਿਆਰ ਵਾਲਿਓ ਉੱਥੇ ਹੰਕਾਰ ਕਦੀ ਨਾ ਕਰਿਓ, ਨਹੀਂ ਤਾਂ ਸਾਡਾ ਦਿੱਤਾ ਹੋਇਆ ਨੇ ਫਲ ਹੈ। ਮੈਂ ਬੇਨਤੀ ਨਾਲ ਹੀ ਕਰ ਰਿਹਾ, ਗੁਰੂ ਪਿਆਰਿਓ, ਗੁਰੂ ਨੂੰ ਹੰਕਾਰ ਨਹੀਂ, ਗੁਰੂ ਨੂੰ ਪਿਆਰ ਪਾਉਂਦਾ ਹੈ। ਜਿਸ ਦਾ ਦਿੱਤਾ ਖਾਵਣਾ ਅਤੇ ਸਕਈ ਐਸਾ ਵਾਸ, ਕੱਲ੍ਹ ਵੀ ਬੇਨਤੀ ਕੀਤੀ ਸੀ ਗੁਰੂ ਪਿਆਰਿਓ, ਜਿਹਦਾ ਦਿੱਤਾ ਖਾ ਰਹੇ ਹਾਂ ਉਹਦਾ ਆਪਾਂ ਸ਼ੁਕਰਾਨਾ ਕਰਨਾ, ਧੰਨਵਾਦ ਕਰਨਾ, ਅਤੇ ਪਿਆਰਿਓ ਆਪਾਂ ਉਹਦੇ ਨਾਲ ਆਡਾ ਨਹੀਂ ਲੈਣਾ। ਉਹ ਪਾਤਸ਼ਾਹ ਹੈ ਅਤੇ ਆਪਾਂ ਇੱਕ ਮਨੁੱਖ ਹਾਂ, ਆਪਾਂ ਦੁਨਿਆਵੀ ਹਾਂ, ਪਾਤਸ਼ਾਹ ਸਦੀਵ ਰਹਿਣ ਵਾਲਾ ਅਤੇ ਆਪਾਂ ਹੁਣ ਹਾਂ, ਪਤਾ ਨਹੀਂ ਇੱਕ ਮਿੰਟ ਨੂੰ ਆਪਾਂ ਹਾਂ ਕਿ ਨਹੀਂ ਹਾਂ, ਰਹਾਂਗੇ ਪਤਾ ਨਹੀਂ ਨਾ। ਉਹ ਜੁਗਾਂ ਜੁਗਾਂਤਰਾਂ ਤੱਕ ਰਹਿਣ ਵਾਲਾ, ਜੁਗਾਂ ਜੁਗਾਂਤਰਾਂ ਤੱਕ ਰਹਿਣ ਵਾਲਾ, ਨਿਰੰਤਰ ਰਹਿਣ ਵਾਲਾ, ਅਤੇ ਸਾਧ ਸੰਗਤ ਉਹ ਤਾਂ ਆਦਿ ਵੀ ਹੈ ਅਤੇ ਜੁਗਾਦ ਵੀ ਹੈ। ਅਤੇ ਗੁਰੂ ਪਿਆਰ ਵਾਲੇ, ਉਹ ਮੈਂ ਬੇਨਤੀ ਕਰਦਾ ਹੁੰਦਾ, ਅੱਜ ਆਪਾਂ ਆਪਣੇ ਵਸਤਰ ਲੈਂਦੇ ਹਾਂ, ਜਦੋਂ ਘਰ ਦੇ ਵਿੱਚ ਖੁਸ਼ੀ ਜਾਂ ਗਮੀ ਹੋਵੇ, ਆਪਾਂ ਗੁਰੂ ਗ੍ਰੰਥ ਸਾਹਿਬ ਦਾ ਰੁਮਾਲਾ ਸਾਹਿਬ ਖਰੀਦਣਾ ਹੋਵੇ, ਆਪਾਂ ਕਹਿੰਦੇ ਹਾਂ ਵੀ ਭਾਈ ਰੁਮਾਲਾ ਸਾਹਿਬ ਕੋਈ ਸਸਤਾ ਜਿਹਾ ਦੇ ਦੇ, ਆਪਣੇ ਕੱਪੜੇ ਮਹਿੰਗੇ ਅਤੇ ਰੁਮਾਲਾ ਸਾਹਿਬ ਸਸਤਾ ਜਿਹਾ, ਕਿਉਂ ਕੀ ਗੱਲ ਭਾਈ, ਇਹਦੇ ਵਿੱਚ ਕੀ ਆਪਾਂ ਰਾਜ ਸਮਝੀਏ? ਇਹਦਾ ਮਤਲਬ ਗੁਰੂ ਨਾਲ ਪਿਆਰ ਨਹੀਂ, ਇੱਕ ਫੋਰਮੈਲਿਟੀ ਹੈ। ਅਤੇ ਇੱਕ ਚੀਜ਼ ਹੋਰ, ਜਦੋਂ ਵੀ ਬਾਜ਼ਾਰ ਤੋਂ ਰੁਮਾਲਾ ਖਰੀਦਦੇ ਹਾਂ ਪਿਆਰਿਓ, ਇਹੋ ਜਿਹਾ ਰੁਮਾਲਾ ਸਾਹਿਬ ਖਰੀਦੀਏ ਜਿਹਦੇ ਉੱਪਰ 'ਤੇ ਕਢਾਈ ਹੋਵੇ ਅਤੇ ਥੱਲੇ ਕਢਾਈ ਬਿਲਕੁਲ ਨਾ ਹੋਵੇ, ਇਹ ਨਾ ਹੋਵੇ ਪਾਤਸ਼ਾਹ ਦੇ ਆਪਾਂ ਉੱਪਰ ਦਈਏ ਅਤੇ ਸਾਧ ਸੰਗਤ ਨੀਚੋ ਚੁਭੀ ਜਾਏ। ਸਤਿਕਾਰ ਰੱਖਣਾ, ਇੱਕ ਆਪਸੀ ਸਤਿਕਾਰ ਹੈ। ਅਤੇ ਗੁਰੂ ਪਿਆਰੇ, ਜਦੋਂ ਵੀ ਬਾਜ਼ਾਰੋਂ ਰੁਮਾਲਾ ਲੈਂਦੇ, ਆਪਾਂ ਕਹਿੰਦੇ ਰੁਮਾਲਾ ਸਾਹਿਬ ਦੇ ਦੇ, ਜਾਂ ਕਹਿੰਦੇ ਰੁਮਾਲਾ ਦੇ ਦੇ, ਜਾਂ ਆਪਾਂ ਚੌਰ ਖੇ, ਆਪਾਂ ਕਹਿੰਦੇ ਭਾਈ ਚੌਰ ਦੇ ਦੇ, ਜਦੋਂ ਉਹ ਚੀਜ਼ ਗੁਰੂ ਕੋਲ ਆ ਜਾਂਦੀ ਹੈ ਅਤੇ ਪਿਆਰੇ ਉਹ ਸਾਹਿਬੀ ਕਬੂਲ ਕਰ ਲੈਂਦੀ ਹੈ। ਜਦੋਂ ਗੁਰੂ ਕੋਲ ਆ ਗਿਆ, ਰੁਮਾਲਾ ਆਮ ਰੁਮਾਲਾ ਨਹੀਂ ਰਿਹਾ, ਉਹ ਰੁਮਾਲਾ ਸਾਹਿਬ ਬਣ ਗਿਆ, ਚੌਰ ਆ ਗਿਆ, ਚੌਰ ਸਾਹਿਬ ਬਣ ਗਿਆ, ਚੰਦੋਆ ਆ ਗਿਆ ਅਤੇ ਚੰਦੋਆ ਸਾਹਿਬ ਬਣ ਗਿਆ, ਅਤੇ ਸਾਧ ਸੰਗਤ ਬੰਦੇ ਨੇ ਹਜੇ ਤੱਕ ਸਾਹਿਬੀ ਕਬੂਲ ਨਹੀਂ ਕੀਤੀ ਹੈ। ਗੁਰੂ ਘਰ 'ਤੇ ਭਾਵੇਂ ਆਉਂਦਾ, ਗੁਰੂ ਘਰ 'ਤੇ ਮੱਥਾ ਟੇਕਦਾ, ਅਤੇ ਸਾਧ ਸੰਗਤ ਹਜੇ ਤੱਕ ਸਾਹਿਬੀ ਕਬੂਲ ਨਹੀਂ ਕੀਤੀ। ਆਮ ਵਸਤੂਆਂ ਨੇ ਸਾਹਿਬੀ ਕਬੂਲ ਕਰ ਲਈ, ਅਤੇ ਮੈਨੂੰ ਮਾਫ਼ ਕਰਿਓ ਪਿਆਰਿਓ, ਹਜੇ ਤੱਕ ਬੰਦੇ ਨੇ ਸਾਹਿਬੀ ਕਬੂਲ ਨਹੀਂ ਕੀਤੀ। ਉਹਦਾ ਕਾਰਨ ਪਤਾ ਕੀ ਹੈ? ਬੰਦੇ ਨੇ ਗੁਰੂ ਨੂੰ ਆਪਣਾ ਸਮਝਿਆ ਹੀ ਨਹੀਂ ਹੈ। ਜੇ ਗੁਰੂ ਨੂੰ ਆਪਣਾ ਸਮਝੇ ਅਤੇ ਗੁਰੂ ਦੇ ਬਚਨ ਮੰਨੇ ਅਤੇ ਮੰਨੋ ਸਾਹਿਬੀ ਕਬੂਲ ਕਰ ਲਈ, ਜੇ ਗੁਰੂ ਦੀ ਸਿੱਖਿਆ 'ਤੇ ਤੁਰੇ ਅਤੇ ਸਾਹਿਬੀ ਕਬੂਲ ਕਰ ਲਈ ਪਿਆਰਿਓ, ਗੁਰੂ ਨਾਲ ਜੁੜ ਕੇ ਜੀਵਨ ਦੇ ਵਿੱਚੋਂ ਗੁਰੂ ਵਾਲੀ ਭਣਪ ਪੈਣ ਲੱਗ ਜਾਂਦੀ ਹੈ ਅਤੇ ਸਾਧ ਸੰਗਤ ਸੁਭਾਅ ਵਿੱਚ ਵੀ ਬਦਲਾਵ ਆ ਜਾਂਦਾ ਹੈ। ਅਤੇ ਗੁਰੂ ਪਿਆਰਿਓ, ਮੈਂ ਇਸੇ ਕਰਕੇ ਬੇਨਤੀ ਕੀ, ਜਦੋਂ ਇਹ ਵਸਤੂ ਗੁਰੂ ਘਰ ਦਏਗਾ ਨਾ, ਇਹ ਕਹੇਗਾ ਇਹ ਵੀ ਗੁਰੂ ਦਈ ਹੈ, ਜੋ ਮੇਰੇ ਕੋਲ ਦਿੱਤਾ ਹੋਇਆ ਉਹ ਵੀ ਗੁਰੂ ਦੀ ਹੈ। ਹਰ ਪਾਸੇ ਇਹਨੂੰ ਗੁਰੂ ਚੇਤੇ ਆਏਗਾ, ਹਰ ਪਾਸੇ ਇਹਨੂੰ ਗੁਰੂ ਦਾ ਦਿੱਤਾ ਹੋਇਆ
ਉਹ ਸਭ ਕੁਝ ਚੇਤੇ ਆਏਗਾ। ਫਿਰ ਇਹ ਆਪਣੇ ਆਪ 'ਚ ਹੰਕਾਰ ਨਹੀਂ ਕਰੇਗਾ, ਇਹ ਗੁਰੂ ਦਾ ਦਿੱਤਾ ਹੋਇਆ ਹੀ ਗੁਣ ਗਾਏਗਾ। ਗੁਰੂ ਦਾ ਦਿੱਤਾ ਹੋਇਆ, ਮੇਰੇ ਕੋਲ ਸਾਰਾ ਕੁਝ ਹੀ ਗੁਰੂ ਦਾ, ਮੇਰਾ ਮੁਝ ਮੈਂ ਕਿਛ ਨਹੀਂ, ਜੋ ਕੁਛ ਹੈ ਸੋ ਤੇਰਾ। ਸਾਧ ਸੰਗਤ ਫਿਰ ਇਹ ਜ਼ੁਬਾਨ ਤੋਂ ਇੱਦਾਂ ਦੇ ਸ਼ਬਦ ਉਚਾਰੇਗਾ, ਅਤੇ ਇਹਨਾਂ ਗੱਲਾਂ ਦਾ ਧਿਆਨ ਰੱਖਿਆ ਕਰੋ। ਸਤਿਗੁਰੂ ਜੀ ਕਿਰਪਾ ਕਰਨ, ਮਿਹਰ ਕਰਨ। ਧੰਨ ਗੁਰੂ ਗੋਬਿੰਦ ਸਿੰਘ ਜੀ ਚੈਨਲ ਨਾਲ ਜੁੜੇ ਰਹੋ, ਵੀਡੀਓ ਸ਼ੇਅਰ ਕਰਿਓ ਅਤੇ ਲਾਈਕ ਕਮੈਂਟ ਵੀ ਜ਼ਰੂਰ ਕਰਿਓ। ਬੇਨਤੀਆਂ ਕਰੋ, ਪ੍ਰਵਾਨ ਬੁਲਾਓ, ਫਤਿਹ ਜੀ ਆਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।